ਬੇਸਿਕਲੀ ਸਰਕਾਰ ਜਿਹੜਾ ਉਹਨਾਂ ਨੇ ਨਾਕਾਮੀ ਜਿਹੜੀ ਹੈਗੀ ਉਹ ਲੁਕਾਉਣਾ ਚਾਹੁੰਦੀ ਹੈ। ਅਸੀਂ ਚਾਹੁੰਦੇ ਘੱਟ ਤੋਂ ਘੱਟ 10-15 ਦਿਨ ਦਾ ਸੈਸ਼ਨ ਹੋਏ, ਸਾਰੇ ਜਿਹੜੇ ਝੂਠੇ ਵਾਅਦੇ ਉਹ ਸਾਰੇ ਅਸੀਂ ਲਿਆਉਣਾ ਚਾਹੁੰਦੇ ਕਿ ਜਿਹੜਾ ਝੂਠ ਬੋਲਿਆ ਸੀ। ਕਾਂਗਰਸ ਸਰਕਾਰ ਨੇ ਕਰਜ਼ਾ ਮਾਫ਼ੀ ਦੀ ਗੱਲ ਕੀਤੀ ਸੀ, ਅਨਇੰਪਲੋਇਮੈਂਟ ਦੀ ਗੱਲ ਕੀਤੀ ਸੀ, ਸਾਰੀਆਂ ਚੀਜ਼ਾਂ ਅਸੀਂ ਲਿਆਉਣਾ ਚਾਹੁੰਦੇ ਸੈਸ਼ਨ ਦੇ ਵਿੱਚ। ਉਹ ਜਾਣ ਕੇ ਝੂਠਾ ਰੱਖਿਆ ਕਿਉਂਕਿ ਉਹਨੂੰ ਪਤਾ ਕਿ ਉਹਨਾਂ ਦੀ ਧੱਜੀਆਂ ਉੱਡਣੀਆਂ। ਰੱਦੀ 'ਚ ਰੱਦੀ 'ਚ ਮਿਲਦੀ ਹੈ।